ਲਓ ਜੀ ਵੀਰੇ ਕੈਮਰੇ ਸਾਹਮਣੇ ਰੈਕੋਟ ਦੀ ਟੀਮ ਜੀ ਪਰ ਸਰ ਹੈ ਯੂਕੇ ਕਲੱਬ ਰੈਕੋਟ ਨਾਲ ਜੌਂਟੀ ਬਈਏਵਾਲ ਤੇ ਜਸਨ ਕੰਦੂਖੇੜਾ ਮੁੰਡਾ ਜਿਹੜਾ ਸਰਵੇ ਕਰਨ ਗਿਆ ਵਾ ਰੈੱਡ ਡੀ ਸਾਲਟ 'ਚ ਜਸਨ ਆ ਮੁੰਡਾ ਕੰਦੂਖੇੜੇ ਵਾਲਾ ਬਹੁਤ ਵਧੀਆ ਪਲੇਅਰ ਆ ਥਰਡ ਦਾ ਦੂਜੇ ਪਾਸੇ ਟੀਮ ਦਲਪਰੀ ਕਲੱਬ ਬਾਰੇ ਕਹਿ ਦੀਆਂ ਜੀ ਜਿਹੜਾ ਉਹਨਾਂ ਤੋਂ ਜਿੱਤੂਗਾ ਫਿਰ ਉਹ ਨਾਮ ਦੇ ਨਾਲ ਮੈਚ ਖੇਡਣਾ ਪੈਣਾ ਫਿਰ ਗੰਜੀ ਦੀ ਦੂਜੀ ਟੀਮ ਗਰਾਊਂਡ ਨੰਬਰ 1 ਦੇ ਬਿਲਕੁਲ ਨੇੜੇ ਆ ਗਈ ਜੀ ਗੰਜੀ ਦੀ ਬਿਹਤਰੀ ਮੈਚ ਕਾ ਪਤਾ ਨੀ ਚੱਲਦਾ ਬਾਈ ਕਿਹੜੀ ਗੱਲ ਦੀ ਘਾਟ ਹੈ ਬਾਈ ਯਾਰ ਮੈਚ ਚਾਲੂ ਕਰੋ ਭਰਾ ਬਣ ਕੇ ਆਰਾਮ ਨਾਲ ਨਾ ਖੜੋ ਫਿਰ ਏਦਾਂ ਸਮਾਂ ਦੇਖੀ ਤਾਂ ਦੱਸੋਨੇ ਵੀਰ ਥੋੜਾ ਸਮਾਂ ਬਚਾਓ ਹਰ ਲਵਪ੍ਰੀਤ ਕੋਟਲਾ ਤੇ ਬੱਲੂਆਣ ਦੀ ਟੀਮ ਦਾ ਮੈਚ ਹੈ ਵੀਰੇ ਲਵਪ੍ਰੀਤ ਕੋਟਲਾ ਤੇ ਬੱਲੂਆਣਾ ਆਪਣੇ ਕੋਲ ਨਿਕਲੇ ਆ ਸੋ ਮੇਰਾ ਵੀਰ ਬਣ ਕੇ ਹੁਣ ਜੁੜੀਏ ਮੈਚ ਦੇ ਨਾਲ ਬੜਾ ਚੋਟੀ ਦਾ ਮੁਕਾਬਲਾ ਖੇਡਦੇ ਮੈਦਾਨ ਦੇ ਵਿੱਚ ਸ਼ੁਰੂ ਹੋ ਚੁੱਕਿਆ ਔਰ ਟੀਮਾਂ ਕਹਿੰਦੇ ਟਾਪ ਦੀਆਂ ਨੇ ਦੋਨੋਂ ਮੇਰੇ ਮਿੱਤਰੋ ਵੀ ਰਾਤਾਂ ਢਲ ਤੇ ਆਈਆਂ ਤੇ ਕਿਹਨੇ ਲੈਣੀਆਂ ਵਧਾਈਆਂ ਮੈਚ ਕੁਆਟਰ ਖੇਡਣ ਦੇ ਲਈ ਟੀਮਾਂ ਕਰਨ ਚੜ੍ਹਾਈਆਂ ਕੈਮਰੇ ਸਾਹਮਣੇ ਰੈਕੋਟ ਜੌਂਟੀ ਬਈਏਵਾਲ ਵੀਰੇ ਦੂਜੇ ਪਾਸੇ ਸ਼ਾਸਤਰੀ ਦੀ ਟੀਮ ਕਿੱਥੇ ਰਹਿ ਗਏ ਬਾਕੀ ਪਲੇਅਰ ਵੀਰੇ ਪ੍ਰਦੀਪ ਸਿੱਧੂ ਉਹੀ ਨੰਬਰ ਚੱਲਦਾ 84-64-0-25-78 ਪ੍ਰਦੀਪ ਸੌਦੀਆ 84-64-0-25-78 ਇਹਦੇ ਨਾਲ ਹੀ ਬਹੁਤ ਬਚਤ ਹੋ ਜਾਏ ਗੁਰੂ ਮੇਰਾ ਵੀਰ ਬਣ ਕੇ ਵੇਖੋ 15-20 ਮਿੰਟ ਹੋ ਗਏ ਮੈਚ ਹੀ ਨੀ ਚੱਲ ਰਿਹਾ ਗਰਾਊਂਡ ਨੰਬਰ 1 ਵਿਹਲਾ ਪਿਆ ਆਪਣੇ ਕੋਲ ਬਹੁਤ ਮਾੜੀ ਗੱਲ ਆ ਵੀਰੇ ਟੀਮਾਂ ਦੇ ਲਈ ਜਾਂ ਕੋਈ ਮੈਚ ਮੇਰਾ ਵੀਰ ਬਣ ਕੇ ਨਾ ਜਦੋਂ ਪਹਿਲਾਂ ਬੋਲਿਆ ਜਾਂਦਾ ਉਹ ਵੀ ਦੱਸ ਜਾ ਕਰੋ ਵੀ ਹਾਂ ਦੇਖ ਕੇ ਤਾਂ ਆਪਾਂ ਮੈਚ ਹੀ ਨਾ ਉਹ ਬੋਲੀਏ ਮੈਚ ਆਪਣੇ ਕੋਲ ਰਹਿੰਦੇ ਆ ਜਿਹੜੇ ਉਹੀ ਲਾਸਟ ਮੈਚ ਰਹਿੰਦਾ ਬਿਦਰੀ ਜਿੰਨੇ ਵੀ ਪਲੇਅਰ ਆਇਆ ਵੀਰੇ ਯਾਰ ਉਹਨੇ ਖੇਡਣ ਦਾ ਭਰਾ ਬਣ ਕੇ ਜੇ ਆਪਣੇ ਲਾਈਵ ਹੋਵੇ ਉੱਥੇ ਫੇਰ ਹੀ ਫਾਇਦਾ ਹੁੰਦਾ ਕਿਉਂ ਦਿਖਾਇਆ ਜਾਵੇ ਲੋਕਾਂ ਨੂੰ ਮਾਫੀ ਚਾਹੁੰਦਾ ਵੀਰ ਥੋੜਾ ਜਿਹਾ ਸਾਨੂੰ ਸਖ਼ਤ ਹੋਣਾ ਪੈਣਾ ਯੂਪੀ ਸ਼ਾਸਤਰੀ ਦੀ ਟੀਮ ਨੂੰ ਮੇਰੀ ਬੇਨਤੀ ਆ ਆਓ ਮੇਰਾ ਵੀਰ ਯਾਰ ਗਰਾਊਂਡ ਦੇ ਅੰਦਰ ਇੱਕ ਖੇਡ ਵਾਲੀਬਾਲ ਦੇ ਪਲਾਵੇ ਹੋਟ ਦੇ ਨੁਮਾਇੰਦੇ ਮੇਰਾ ਫਰਜ਼ ਬਣਦਾ ਵੀਰੇ ਵੀ ਅਸੀਂ ਗਰਾਊਂਡ ਨੂੰ ਕੰਟੀਨਿਊ ਰੱਖੀਏ ਵਿਧੀ ਇੱਕ ਵੀ ਪਲੇਅਰ ਨਹੀਂ ਆਇਆ ਹਲੇ ਤੱਕ ਦੂਜੇ ਪਾਸੇ ਖਜਰਾਵਣਾ ਨਾਲ ਕੀਤਾ ਪੁੱਜਿਆ ਹੋਇਆ ਬਹੁਤ ਵਧੀਆ ਮੈਚ ਖੇਡਿਆ ਜਾਵੇਗਾ ਪਰ ਲੋਕਾਂ ਦੀ ਜਿਹੜੀ ਇਕੱਲੀ ਇਕੱਲੀ ਅੱਖ ਜਿਹੜੀ ਹੁਣ ਮੇਰੇ ਮਿੱਤਰੋ ਗਰਾਊਂਡ ਨੰਬਰ 2 ਤੇ ਆ ਪਈ ਵਾਲੀ ਆ ਚੌਂਟੀ ਪੁੱਜਿਆ ਹੋਇਆ
ਨਾਲ ਮੈਂ ਤਾਂਗਰਾਂ ਦੀ ਹੈ, ਸੱਜੇ ਪਾਸੇ ਜਿੰਦਰਾ ਰਾਏਕੋਟੀਆਂ ਬੜੀ ਕਹਿੰਦੇ ਟਾਪ ਦੀ ਟੀਮ ਬਣੀ ਹੈ, ਨਾਲ ਗੋਪੀ ਖੜਾ ਉਹ ਕਹਿੰਦੇ ਕੰਦੂ ਖੜਾ ਪਿੰਡਾ ਜਸ਼ਨ ਦਾ, ਤੇ ਨਾਲ ਮੁੰਡਾ ਕਹਿੰਦੇ ਧੰਜਲ ਖੜਾ ਰਾਏਕੋਟੀਆਂ ਡਿੱਟਦੇ ਕਹਿੰਦੇ ਅਰਸ਼ ਮੋਟਾ ਖੇਡਦਾ, ਵੱਡੀ ਕਹਿੰਦੇ ਟੀਮ ਬਣੀ ਹੈ, ਦੂਜੇ ਪਾਸੇ ਦਿਲਪ੍ਰੀਤ ਕਰਦੀ ਅੰਕਲ, ਤੇ ਨਾਲ ਮੈਂ ਤਾਂਗਰਾਂ ਵੀ ਸੱਜਣ ਦਾ ਸ਼ਤੀਰ ਵਾਲਾ ਪਿੰਡ ਹੈ, ਔਰ ਸੱਜੇ ਪਾਸੇ ਓਕੇ ਓਕੇ ਗਗਨਦੀਪ ਰੇ ਪਿੰਡ ਦਾ ਸੁਧੀਰ ਖੇਡਦਾ ਵੀ ਚੜ੍ਹਦੀ ਜਵਾਨੀ ਮੁੱਚ ਫੁੱਟ ਗੱਭਰੂ, ਤੇ ਦਾਣਾ ਪਾਲਾ ਮੇਲਾ ਲੈਂਦਾ ਲੁੱਟ ਗੱਭਰੂ, ਉਹ ਚੜ੍ਹਦੀ ਜਵਾਨੀ ਮੁੱਚ ਫੁੱਟ ਗੱਭਰੂ, ਤੇ ਲਾਲਾ ਪਾਲਾ ਮੇਲਾ ਲੈਂਦਾ ਲੁੱਟ ਗੱਭਰੂ, ਉਹ ਕਹਿੰਦੇ ਮੇਲਾ ਲੁੱਟਣ ਵਾਲੀ ਗੱਲ ਕਰੀ ਪਈ ਹੈ, ਨੰਬਰ ਕਹਿੰਦੇ ਇੱਕ ਹੋਰ ਜੁੜ ਗਿਆ ਹੈ, ਦੱਸੋ ਜੀ ਨੰਬਰ ਵੀਰ ਆ ਬਖਸ਼ੇ ਦਾ ਥੋੜੇ ਜਿਹਾ ਮੂਹੇ ਤੋਂ ਕਰੀ ਮੇਰਾ ਗਰਾਊਂਡ ਦੇ ਬਚਾਲ ਨੂੰ ਕਰਦੇ ਭਾਈ ਇੱਧਰ ਸੈਂਟ ਜਿਨ ਕਰਦੇ ਇੱਥੇ ਨੂੰ ਕਰਦੇ ਥਿਆ ਬਾਈ ਹਾਂ ਇੱਧਰ ਨੂੰ ਕਰਦੇ ਮੇਰਾ ਵੀਰ, ਬਹੁਤ ਬੜਾ ਧੰਨਵਾਦ ਆ ਸਾਊਂਡ ਵਾਲੇ ਵੀਰ ਦਾ, ਰੋਇਲ ਡੀਜੇ ਭਰਾ ਸਾਡੇ ਮੋਕੇ ਵਾਲੇ ਬਹੁਤ ਬੜਾ ਧੰਨਵਾਦ ਆ, ਓਕੇ ਜਨਾ ਮੇਰਾ ਵੀਰ ਉਧਰ ਜੇ ਚੌਂਕੀ ਜਿੱਤੇ ਤੇ ਗਗਨਦੀਪ ਬਈਏ ਵਾਲ ਵੱਲੋਂ ਉਧਰ ਗਗਨਦੀਪ ਬਈਏ ਵਾਲਾ ਭਰਾ ਸਾਡਾ ਕਹਿੰਦਾ ਵੀ ਆਪਾਂ ਰੁਪਈਆ 1100 ਦੇ ਦੇਵਾਂਗੇ, ਉਹ ਵੱਡੇ ਕਹਿੰਦੇ ਮਾਨਾ ਸਨਮਾਨਾਂ ਦੀ ਗੱਲ ਹੈ, ਹਲੋ ਟੂਰਨਾਮੈਂਟ ਰੋਪੜਾ ਰੋਪੜਾ ਵੀਰੇ ਨੰਬਰ ਗਰਾਊਂਡ ਹਾਲੇ ਦੇ ਨਹੀਂ ਚੱਲਿਆ ਮੈਚ ਵਿਦਰੀ ਬਾਲ ਫੜ ਕੇ ਯਾਰ ਵੀਰੇ ਦਾ ਕੌਣਾ ਬਾਈ ਜੀ ਕਲਾਕਾਰ ਰਹਿ ਗਿਆ ਬਾਈ ਯਾਰ, ਜਿੰਨੇ ਪਲੇਅਰਾਂ ਨੂੰ ਮੈਚ ਖੇਡ ਲਓ ਮੇਰਾ ਵੀਰ ਬਣ ਕੇ, ਵਿਦਰੀ ਬਾਲ ਫੜੀ ਓਕੇਸ਼, ਜਿੰਨੇ ਪਲੇਅਰਾਂ ਮੇਰਾ ਵੀਰ ਬਣ ਕੇ ਟਾਸਕ ਕਰਾ ਦਿਓ ਹੁਣ ਮੈਚ ਸ਼ੁਰੂ ਕਰਾਓ, ਸਰਵਿਸ ਕਰੋ ਲਾਦਾ ਗਗਨ ਮੇਰੇ ਬੁਲਾਤਾ ਜੀ ਲਾ ਬਾਈ ਨੂੰ ਬਾਰੇ ਕਹਿੰਦਾ ਦੱਸੋ ਕਿਹੜੇ ਤੇ ਲਾਈਵ ਭਰਾ ਕਹਿੰਦਾ ਉਹ ਬਾਈ ਬਾਰੇ ਕਹਿੰਦਾ ਮੈਂ ਜੀ ਚੱਲੀ ਜਾਂਦਾ ਸਾਹਮਣੇ ਸੋਹਣੇ ਵੀਰ ਰੈਕੋਰਡ ਨਾਲ ਸਕੋਰ ਪੁੱਛੀ ਗਰ ਲਾਲ ਕਿੰਨੇ ਅਗਰ ਪੜ੍ਹਦੀ ਨੰਬਰ ਦੱਸੋ ਮਾੜਾ ਜਿਹਾ ਇੱਕ ਵਾਰੀ ਕਿੰਨੇ ਆ ਚਾਰ ਬਰਾਬਰ ਸਕੋਰ ਆ ਜੀ ਚਾਰ ਬਰਾਬਰ ਦਾ ਮੈਚ ਜਿਹੜਾ ਉਹ ਖੇਡ ਗਰਾਊਂਡ ਦੇ ਵਿੱਚ ਖੇਡਿਆ ਜਾ ਰਿਹਾ ਹੈ ਯੂਪੀ ਦਾ ਮੈਚ ਇੱਕ ਦੇ ਆਵਰੇ ਖੇੜੀ ਨਾਲ ਜਿਹੜੇ ਵੀਰ ਸਾਡੇ ਆ ਗੱਡੀਆਂ ਦੇ ਵਿੱਚ ਗੱਡੀਆਂ ਤੇ ਆਇਆ ਬਹੁਤ ਬੜਾ ਧੰਨਵਾਦ ਆ ਹਾਂਜੀ ਹਾਂਜੀ ਬਾਈ ਉਹ ਬਾਈ ਯੂਪੀ ਵਾਲੋ ਕੀ ਡੰਕਦਾ ਯਾਰ ਕੋਈ ਨਹੀਂ ਬਾਈ ਹੁਣ ਰੋ ਗਲਤ ਨਾ ਬੋਲੋ ਗੁੱਸਾ ਕਰਦੇ ਨੇ ਕਈ ਵਾਰ ਖੜ ਗਏ ਗੁੱਸਾ ਕਰਦੇ ਨੇ ਯਾਰ ਦੱਸ ਲੈ ਭੈਣ ਨੂੰ 4 ਵਜੇ ਉਹਨੇ ਤੜਕ ਦੇ ਇੱਕ ਮਿੰਟਾ ਬੇਨਤੀ ਕਰੀ ਉਹਨੂੰ ਮੈਂ ਬੋਲੋ ਜੀ ਵੀ ਜੇ ਇੱਥੇ ਕੋਈ ਉਹਨੀ ਕਰਦਾ ਫੜ ਲੈਣਾ ਚੋਰ ਚਾਪੜਾ ਇਹਦਾ ਬੰਦਾ ਵੀ ਕੀ ਹੈ ਇਧਰ ਭਰਾ ਕਹਿੰਦੇ ਆ ਵੀ ਜੇ ਕੋਈ ਸਾਨੂੰ ਗਲਤ ਅਨਸਰ ਮਿਲ ਗਿਆ ਕੋਈ ਗਲਤੀ ਕਰਦਾ ਮਿਲ ਗਿਆ ਤੇ ਉਹ ਬਾਈ ਆਪਣਾ ਆਪ ਇੱਕ ਤੇ ਬੀਵੀ ਸੱਪੀ ਵਾਲਾ ਵੀਰੇ ਬੀਵੀ ਸੱਪੀ ਵਾਲਾ ਧੰਨਵਾਦ ਹੈ ਯੂਪੀ ਵਾਲੇ ਵੀਰ ਖੇਡੋ ਮੈਚ ਮੇਰਾ ਭਰਾ ਬਣ ਕੇ ਬੜੇ ਪਿਆਰੇ ਤੇ ਸਤਿਕਾਰ ਦੋ ਜੱਸੇ ਦਾ ਮੈਚ ਵੀਰੇ ਰਹਿੰਦਾ ਜੇ ਰਹਿੰਦਾ ਜੀ ਕਵਾਟਰ ਦਾ ਜੀ ਬਾੜਤਾ ਕਰਕੇ ਆਏ ਹੋ ਜੇ ਅਸੀਂ ਇੱਥੇ ਕੱਢਦੇ ਆ ਟੀਮ ਤੇ ਆਪ ਹੀ ਨਹੀਂ ਚੰਗੇ ਲੱਗਦੇ ਸਾਡੇ ਮਹਿਮਾਨ ਹੋ ਦਵਾਵਾਂ ਨੇ ਤੁਹਾਡੇ ਲਈ ਪਰ ਇੱਧਰ ਮੇਰੇ ਮਿੱਤਰੋ ਗੁਰਦੁਆਰਾ ਸ੍ਰੀ ਟਾਹਲੀਅਮ ਸਾਹਿਬ ਦੇ ਚਰਚੇ ਬਹੁਤ ਤਗੜਾ ਮੈਚ ਆ ਚਾਰ ਬਰਾਬਰ ਵੀਰੇ ਰਾਏਕੋਟ ਨਗਰ ਆ ਫਿਰ ਤਾਂ ਸੱਤਾ ਹਾਰ ਗਿਆ ਅਜੀਤ ਮਾਨ ਵੀਰੇ ਸੱਤਾ ਹਾਰ ਗਿਆ ਜੀ ਰਾਏਕੋਟ ਦੀ ਟੀਮ ਜਿਹੜੀ ਇੱਕ ਵੱਡੀ ਟੀਮ ਆ ਮੇਰੇ ਮਿੱਤਰੋ ਕਈ ਮੇਲੇ ਜਿੱਤੇ ਪੰਜਾਬ ਦੇ ਹਰਿਆਣੇ ਦੇ ਰਾਜਸਥਾਨ ਦੇ ਇਹਨਾਂ ਗੱਭਰੂਆਂ ਨੇ ਬਹੁਤ ਕਹਿੰਦੇ ਟਾਪ ਦੇ ਮੁਕਾਬਲੇ ਖੇਡੇ ਜਾਣਗੇ ਪਰ ਜਿਹੜਾ ਆਹ ਮੈਚ ਆ 2 ਨੰਬਰ ਗਰਾਊਂਡ ਦੇ ਬਿਲਕੁਲ ਬਰਾਬਰੀ ਤੇ ਖੇਡਿਆ ਜਾ ਰਿਹਾ ਹੈ ਅੱਜ ਟੱਕਰੇ ਨੇ ਹਾਂਡੀਆਂ ਨੂੰ ਹਾਂਡ ਮਿੱਤਰੋ ਆਓ ਭੱਜ ਜਾਣੋ ਖੇੜੀ ਨੂੰ ਖੇੜੀ ਨੂੰ ਵੀਰੇ ਮਿੱਤਰੋ ਤੇ ਰਾਜਾ ਖੇਲਾ ਲਈ ਰਵੀ ਨਹੀਂ ਆਇਆ ਵੀਰੇ ਯੂਪੀ ਦਾ ਮੈਚ ਇੱਕ ਤੇ ਆਵਰੇ ਧੁੱਪ ਪੈ ਗਈ ਧੁੱਪ ਪੈ ਗਈ ਮਾਨੋ ਕੇ ਕਿੱਲਾਂ ਦੇ ਵੱਡੇ ਕੱਪ ਦੀ ਮੁਕਾਬਲਾ ਕਹਿੰਦੇ ਸਾਰੇ ਦੇ ਸਾਰੇ ਬੜੇ ਚੋਟੀ ਦੇ ਖੇਡੇ ਜਾ ਰਿਹਾ ਹੈ ਔਰ ਉਧਰਲੇ ਪਾਸੇ ਭਰਾ
ਭਰਾ ਸਾਡੇ ਕੇਪੀ ਹੋਣੀ ਹੈ, ਅਨੁਰਾਗ ਵਰਗੇ ਹੈ, ਸੁਦੇਸ਼ ਹੋਣੀ ਭਰਾ ਸਾਡੇ ਖੇਡਦੇ ਹੈ, ਔਰ ਲਾਈਨ ਤੱਕ ਦੇ ਅੱਜ ਦੇ ਖੇਡ ਟੂਰਨਾਮੈਂਟ ਨੂੰ ਭਰਾ ਸਾਡੇ ਰਿਸ਼ੂ ਵਰਗੀ ਹੈ, ਸੁਖਵਿੰਦਰ ਗੋਗਾ ਸਾਡਾ ਵੀਰ ਚੰਡੀਗੜ੍ਹ ਦੇ ਵਿੱਚ ਇਹਨਾਂ ਭਰਾਵਾਂ ਦੇ ਨਾਲ ਰਹਿੰਦਾ ਸੀਗਾ, ਔਰ ਭਰਾ ਸਾਡੇ ਕਹਿ ਰਹੇ ਵੀ ਅੱਜ ਉਹਦੇ ਪਿੰਡ ਦਾ ਮੇਲਾ ਵੇਖ ਕੇ ਉਹ ਭਰਾ ਦੀਆਂ ਯਾਦਾਂ ਜਿਹੜੀਆਂ ਤਾਜ਼ਾ ਕੀਤੀਆਂ ਜਾ ਰਹੀਆਂ ਨੇ। ਕਵਾਟਰ ਦੀਆਂ ਆਈਆਂ ਪੈ ਗਈਆਂ ਸਭਾਈ, ਕਵਾਟਰ ਦੀਆਂ ਜੀ, ਕੱਲ ਨੂੰ ਟੂਰਨਾਮੈਂਟ ਰੂਪਨਗਰ ਆ, ਬਿਲਕੁਲ ਬਿਲਕੁਲ ਜੀ, ਦੂਜੇ ਲਾਈਵ ਦਾ ਨਾਮ ਪੀਵੀ ਸੱਬੀ ਵਾਲੀਵਾਲ ਲਾਈਵ ਰੇ ਢਾਬਾ ਵਾਲੇ ਭਰਾ, ਔਰ ਬਾਈ ਸੁਖਵਿੰਦਰ ਗੋਗੇ ਦੇ ਨਾਲ ਬੜਾ ਪਿਆਰ ਸੀਗਾ, ਇਹਨਾਂ ਭਰਾਵਾਂ ਦੇ ਨਾਲ ਹੀ ਚੰਡੀਗੜ੍ਹ ਖੇਡਦਾ ਸੀ ਮੇਰਾ ਵੀਰ, ਪਰ ਜਿਹੜਾ ਕਿ ਸੱਚੇ ਪਾਤਸ਼ਾਹ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਤੇ ਹੁੰਦਾ ਉਹੀ ਹੈ ਵੀ ਇੱਕਣਾ ਦੇ ਘਰ ਪੁੱਤ, ਪੁੱਤਾਂ ਘਰ ਪੋਤਰੇ, ਤੇ ਇੱਕਣਾ ਦੇ ਘਰ ਧੀ, ਧੀਆਂ ਘਰ ਦੋਤਰੇ, ਇੱਕਣਾ ਦੇ ਘਰ ਇੱਕ ਤੇ ਉਹ ਵੀ ਜਾਏ ਮਰ, ਕੌਣ ਆਖੇ ਸਾਹਿਬ ਨੂੰ ਇੰਜ ਨਹੀਂ ਹੈ, ਇਉਂ ਕਰ, ਕੌਣ ਆਖੇ ਸਾਹਿਬ ਨੂੰ ਇੰਜ ਨਹੀਂ ਹੈ ਬਈ ਇਉਂ ਕਰ, ਪਰ ਜਿਹੜਾ ਕੋਈ ਸੱਚੇ ਪਾਤਸ਼ਾਹ ਪਰਮਾਤਮਾ ਨੇ ਲਿਖਿਆ ਤੇ ਹੋਰ। ਪਰ ਇੱਧਰ ਮੈਚ ਵੀ ਆਪਾਂ ਜੁੜੀਏ ਗਰਾਊਂਡ ਨੰਬਰ ਇੱਕ ਦੇ ਵਿੱਚ ਵੀ ਗੁਰਾਂ ਦੇ ਨਾਲ ਬੜਾ ਚੋਟੀ ਦਾ, ਇੱਕ ਪਾਸੇ ਯੂਪੀ ਸ਼ਾਸਤਰੀ ਦੀ ਟੀਮ ਦੀ ਬਹੁਤ ਕਹਿੰਦੇ ਵੱਡੇ ਪੱਧਰ ਤੇ ਮੰਗਾਂ ਚੱਲਦੇ ਟਾਈਮ ਦੇ ਵਿੱਚ, ਤੇ ਢਾਬਾ ਵਾਲਾ ਦਰਸ਼ਕ ਵੀਰੋ ਸ਼ੇਰੂ ਪੁੱਜਿਆ ਹੋਇਆ ਗਰਾਊਂਡ ਨੰਬਰ ਇੱਕ 'ਚ, ਕਹਿੰਦੇ ਗੱਲਾਂ ਵੱਡੀਆਂ ਵੱਡੀਆਂ ਪਈਆਂ ਨੇ, ਨਾਲ ਮੈਂ ਤੱਕੜਾ ਵੀ ਦਿਨ ਤੇ ਭੂਰਾ ਖੇਡਦਾ ਮਾਜਰੇ ਵਾਲਾ, ਕਹਿੰਦੇ ਬਾਲਾ ਤਗੜਾ ਖੇਡਿਆ, ਔਰ ਅੱਜ ਕਹਿੰਦੇ ਢਾਬਾ ਵਾਲਾ ਬਾਲਾ ਫੇਟਾ, ਉਹ ਕਹਿੰਦੇ ਬੱਲਾ ਬੱਲਾ ਹੋ ਗਈ ਆ ਗਰਾਊਂਡ ਨੰਬਰ ਇੱਕ 'ਚ ਵੀ, ਮੈਚ ਤੇ ਪੂਰਾ ਤਗੜਾ, ਪਰ ਦੋ ਨੰਬਰ ਗਰਾਊਂਡ ਦੇ ਵਿੱਚ ਵੀ ਕਹਿੰਦੇ ਦੁਨੀਆਂ ਦੇ ਮਹਾਨ ਖੇਡਦੇ ਪਏ ਆ, ਉਹ ਗੱਲਾਂ ਹੁੰਦੀਆਂ ਖੇਡ ਦੇ ਮੈਦਾਨ 'ਚ। ਗੁਰਲਾਲ ਕਰੀ ਗੱਲ ਮੇਰਾ ਵੀ, ਦੋ ਨੰਬਰ ਗਰਾਊਂਡ ਦਾ ਵੀ ਮੈਚ ਪੂਰਾ ਚੋਟੀ ਦਾ ਖੇਡਿਆ ਜਾ ਰਿਹਾ ਸਾਹਮਣੇ, ਇੱਕ ਨੰਬਰ ਗਰਾਊਂਡ ਦੇ ਵਿੱਚ ਪੀਵੀ ਛੱਬੀ ਵਾਲੀਬਾਲ ਲਾਈਵ ਦੇ ਚਾਚੇ ਕਹਿੰਦੇ ਪੰਡਿਆ ਮੇਰੇ ਮਿੱਤਰੋ, ਪੀਵੀ ਛੱਬੀ ਵਾਲੀਬਾਲ ਲਾਈਵ ਦੇ ਆਓ ਜਰੀਏ ਮੇਰੇ ਮਿੱਤਰੋ, ਬਹੁਤ ਵੱਡਾ ਮੇਲਾ ਜਿਹੜਾ ਲਾਈਵ ਕੀਤਾ ਜਾ ਰਿਹਾ, ਨਾਲ ਵਾਲੀਬਾਲ ਬਠਿੰਡੇ ਦੇ ਚਾਚੇ ਹੈ ਤੇ ਸ਼ੇਰੇ ਪੰਜਾਬ ਫੈਡਰੇਸ਼ਨ ਵਾਲੀਬਾਲ ਕੱਚੀ ਲਾਈਵ ਦੇ ਪੇਜ ਨੂੰ, ਤੇ ਭਲਾ ਕੌਣ ਨਹੀਂ ਜਾਣਦਾ ਮੇਰੇ ਮਿੱਤਰਾਂ, ਔਰ ਚਾਚੇ ਇਹਨਾਂ ਦੇ ਵੀ ਯੂਪੀ ਤੱਕ ਹੁੰਦੇ ਆ, ਇਹ ਗੱਲ ਜਿਹੜੀ ਪੱਕੀ ਹੈ, ਪਰ ਇੱਧਰ ਗੱਭਰੂ ਗਲਤੀ ਵੱਡੀ ਕਰਦੇ, ਗਲਤੀ ਵੱਡੀ ਕਰਦੇ, ਤਿਆਰ ਬਰ ਤਿਆਰ ਨੇ ਮੈਚ ਤਿੰਨ ਨੰਬਰ ਗਰਾਊਂਡ ਤੇ ਵੀ ਬਹੁਤ ਵਧੀਆ, ਇੱਕ ਪਾਸੇ ਪਿੰਡ ਵਾਲੇ ਮੁੰਡੇ ਖੇਡਦੇ, ਮਾਸਟਰ ਜੀ ਹੁਣ ਟੀਮ ਕਹਿੰਦੇ ਬੜੇ ਟਾਪ ਦੀ ਬਣਾਈ ਹੋਈ ਹੈ, ਤੇ ਵਰਿਆਮ ਖੇੜਾ ਪਿੰਡ ਕਹਿੰਦੇ ਮੈਂਡੀ ਸ਼ਰਮਾ ਦਾ ਪਿੰਡ ਆ ਸਾਡੇ ਛੋਟੇ ਵੀਰ ਦਾ, ਇੱਧਰ ਆਹ ਕਹਿੰਦੇ ਜੱਸੇ ਦਾ ਮੈਚ ਰਹਿੰਦਾ ਰਹਿੰਦਾ ਵੀਰੇ, ਮਿੱਤਰੋ ਕਮਾਲ ਦਾ ਮੈਚ ਗਰਾਊਂਡ ਨੰਬਰ 3 'ਚ ਵੀ ਖੇਡਿਆ ਜਾ ਰਿਹਾ, ਤੇ 2 ਨੰਬਰ ਗਰਾਊਂਡ 'ਤੇ ਵੀ ਕਹਿੰਦੇ ਦੁਨੀਆਂ ਦੇ ਮਹਾਨ ਖਿਡਾਰੀ ਪੁੱਜੇ ਹੋਏ ਆ ਮੇਰੇ ਮਿੱਤਰੋ, ਵੀ ਭਾਰਤ ਬਾਈ ਜੀ ਗਗਨ ਮਲਿਆਣਾ ਜੀ 5-6 ਸਕੋਰ ਵੀਰੇ, ਰਾਜ ਜੋਟੀ 6 ਸੱਜਣ ਮਹਾਰਾਜ ਰਣਜੀਤ ਵਰਗਾ, ਤੇ ਕੱਪੜੇ ਲਾ ਕੇ ਪੱਟਾਂ ਤੇ ਥਾਪੀਆਂ ਤੇ ਆਹ ਪੜਿਆ ਨੇ ਮਾਰੀਆਂ, ਰਿੱਟ ਉੱਠਿਆ ਨੀ ਵੀ ਪਾਚੇ ਦੇ ਹਰਜੀਤ ਵਰਗਾ, ਰਿੱਟ ਬੋਲਦਾ ਤਾਂ ਕਹਿੰਦੇ ਆ ਦੇ ਨਾਮ ਹੀ ਆ, ਹਜ਼ਾਰ ਮੀਲ ਤੇ ਬੰਦਾ ਸ਼ਟਾਰ ਵੱਕ ਪੀ ਕੇ ਪਾੜਦਾ, ਤੇ ਗ੍ਰੇਟ ਟੀਮ ਦੀ ਕਿੱਥੋਂ ਰੀਸ ਕਰ ਲੂ ਚੜਦੇ ਆ, ਨਾਮ ਸੁਣ ਕੇ ਹਰੀ ਸਿੰਘ ਨਲੂਏ ਸਰਦਾਰ ਦਾ, ਤੇ ਉਦੋਂ 53 ਫੁੱਟਾਂ ਕੀ ਬੈਕ ਲੱਗਣਾ, ਕੋਈ ਜਿਹਨੇ ਹਾਲੇ ਤੱਕ ਲਾਇਸੈਂਸ ਵੀ ਲਿਆ ਕਾਰ ਦਾ, ਰਵੀ ਨਹੀਂ ਆਇਆ ਵੀਰੇ, ਰਵੀ ਨਹੀਂ ਆਇਆ ਜੀ,
ਜੇ ਰੂਹ ਨਾ ਸਵਾਇਆ ਹੋਵੇ ਨਾ ਤੇ ਕਹਿੰਦੇ ਧੂਹੀ ਭੰਨ ਦਿੰਦਾ ਜੀਂਦੀ ਹੈ ਤੇ ਕਹਿੰਦੀਆਂ ਕਿ ਟਰੈਕਟਰ ਤਾਂ ਬਾਹਰੋਂ ਪਰ ਤਬਕਾ ਹੈ ਨੀ ਕਿਸੇ ਦਾ ਉਹ ਪਿੰਡਰਾਂ ਦੇ ਸ਼ੇਰ ਵਰਗਾ ਤਬਕਾ ਹੈ ਨੀ ਕਿਸੇ ਦਾ ਬਈ ਜਿਹੜੇ ਜਿਹੜੇ ਸਿੱਖੀ ਦੇ ਮਹਾਨ ਜਰਨੈਲ ਬਾਰੇ ਜਾਣਦੇ ਆ ਇੱਕ ਵਾਰੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੱਡਰਾਂ ਦੇ ਨਾਮ ਦੇ ਵਿੱਚ ਬੋਲੇ ਸੋਨਿਹਾਲ ਆਓ ਸਾਹਮਣੇ ਇੱਧਰ ਪਾਲਤੂ ਟਾਪ ਦਾ ਮੈਚ ਖੇਡਿਆ ਜਾ ਰਿਹਾ ਮੇਰੇ ਮਿੱਤਰੋ ਟੀਮਾਂ ਪੰਡੀਆਂ ਨੇ ਗਰਾਊਂਡ ਨੰਬਰ 1 ਦੇ ਵਿੱਚ ਵੀ ਮਿੱਤਰਾਂ ਆਹ ਪਟਾਕੇ ਪੈ ਰਹੇ ਆ ਤੇ ਕਾਕੇ ਖਾ ਰਹੇ ਆ ਖਜਨਾਵਰ ਵਾਲਾ ਕਹਿੰਦੇ ਚੀਤਾ ਪੁੱਜਾ ਹੋਇਆ ਅੱਜ ਦੇ ਸੰਪੰਡੇ ਕੱਪ ਦਿੰਦੇ ਤੇ ਬੱਬੂ ਦੇ ਚਰਚੇ ਹੁੰਦੇ ਆ ਕੈਨੇਡਾ ਤੱਕ ਮੇਰੇ ਮਿੱਤਰੋ ਪ੍ਰੀਤ ਵਰਗੇ ਖੇਡਦੇ ਆ ਘੁੱਗੀ ਵਰਗੇ ਔਰ ਲਾਲੀ ਵਰਗੇ ਭਰਾ ਨੇ ਸਾਡੇ ਤੇ ਰਾਮਪਾਲ ਨੂੰ ਭਲਾ ਪਰ ਲੋਕਾਂ ਦੀ ਅੱਖ ਜਿਹੜੀ ਇੱਧਰ ਗਰਾਊਂਡ ਨੰਬਰ 2 ਦੇ ਉੱਤੇ ਟਿੱਕੀ ਹੋਈ ਹੈ ਬਾਰੇਕੇ ਦੀ ਟੀਮ ਆ ਇੱਕ ਪੱਟੀ ਟੀਮ ਆ ਮੇਰੇ ਮਿੱਤਰੋ ਹੱਦਾਂ ਸਰਹੱਦਾਂ ਨੂੰ ਗੱਭਰੂ ਬਲੌਂਗ ਕਰਦੇ ਆ ਬਾਕੀ ਮੁੰਡੇ ਕਹਿੰਦੇ ਦੂਰੀਆਂ ਤੈਅ ਕਰਕੇ ਆਏ ਆ ਪਰ ਇੱਧਰ ਵਿਸ਼ੇਸ਼ਤਰ ਦੇ ਮਾਨ ਸਨਮਾਨ ਜਿਹੜੇ ਸਾਡੇ ਪਿੰਡ ਦੇ ਪੁਰਾਣੇ ਖਿਡਾਰੀ ਸੀਨੀਅਰ ਖਿਡਾਰੀ ਹੈ ਲੱਕੀ ਜੀ ਉਹਨਾਂ ਦੇ ਬੇਟੇ ਦਾ ਸਨਮਾਨ ਔਰ ਬਾਈ ਸੂਬਾ ਦੀ ਵਿਸ਼ੇਸ਼ਤਰ ਦੇ ਧੰਨਵਾਦ ਜਿਹਨਾਂ ਨੇ ਪੁਰਾਣੇ ਟਾਈਮਾਂ ਦੇ ਵਿੱਚ ਬਾਜੀ ਬਣ ਖੇਡੀ ਹੈ ਤੇ ਆ ਪਿੰਡ ਦਾ ਕਹਿੰਦੇ ਮਾਣ ਵਧਾਇਆ ਹੈ ਵੱਡੇ ਕਹਿੰਦੇ ਮਾਣ ਪਿਆਰ ਵਾਲੀ ਗੱਲ ਹੈ ਵੱਡੇ ਕਹਿੰਦੇ ਮਾਣ ਜਾ ਰਹੇ ਮੁਕਾਬਲਾ ਚੋਟੀ ਦਾ ਗਰਾਊਂਡ ਨੰਬਰ ਕਹਿੰਦੇ 2 ਦੇ ਵਿੱਚ ਮੇਰੇ ਮਿੱਤਰੋ ਰਾਏਕੋਟ ਦੇ ਕਹਿੰਦੇ ਧੱਜੋ ਦੇ ਗਲਤੀ ਕਰਦੀ ਹੈ ਤੇ ਨੰਬਰ ਕਹਿੰਦੇ ਤਾਰੇਕਾ ਦੀ ਟੀਮ ਦੇ ਖਾਤੇ ਵਿੱਚ ਹਰ ਗਿਆ ਵੀਰੇ ਹਰ ਗਿਆ ਜੀ ਇੱਕ ਹੋਰ ਦਾ ਵਾਧਾ ਜਿਹੜਾ ਹੋ ਚੁੱਕਿਆ ਵੀ ਪੱਠਿਆਂ ਤੋਂ ਤਾਤੀ ਕੋਪਣ ਦਾ ਸਾਡੇ ਘਰ ਵਿੱਚ ਪੈ ਕੇ ਸੋਗ ਜਿਹਾ ਤੇ ਬਿਜਲੀ ਦੇ ਬਿੱਲ ਨਾ ਬਣਦਾ ਵੀ ਸਾਨੂੰ ਭੈ ਵਰਗਾਂ ਦੇ ਭੋਗ ਜਿਹਾ ਸਾਡੇ ਸਦਾ ਸੁਹਾਗਣ ਨਹੀਂ ਵਸਦੀ ਸਾਡੇ ਚੂੜੇ ਜਾਂਦੇ ਖਿੰਡ ਕੋੜੇ ਤੇ ਮੇਰਾ ਸਤਲੁਜ ਲਾਗੇ ਟਿੱਬਿਆਂ ਦੇ ਵਿੱਚ ਛੋਟਾ ਜਿਹਾ ਇੱਕ ਪਿੰਡ ਕੋੜੇ ਮੇਰਾ ਸਤਲੁਜ ਲਾਗੇ ਟਿੱਬਿਆਂ ਦੇ ਵਿੱਚ ਆਓ ਛੋਟਾ ਜਿਹਾ ਇੱਕ ਪਿੰਡ ਕੋੜੇ ਪਰ ਇਹ ਮੁੰਡੇ ਕਹਿੰਦੇ ਬਾਰਡਰ ਦੇ ਪਿੰਡਾਂ ਦੇ ਆ ਗੁਰਲਾਲ ਕਰਕੇ ਇਹਨਾਂ ਨੇ ਨੰਬਰ ਦੱਸੀ ਮੇਰਾ ਬਾਈ ਬਾਈ ਜੀ ਉਹਦੇ ਲਾਈਟਾਂ ਬੰਦ ਕਰੀਏ ਜੀ ਆਪਾਂ ਲਾਈਟਾਂ ਬੰਦ ਕਰੀਏ ਮੇਰਾ ਵੀਰ ਉਧਰ ਬਾਈ ਵਿਨੋਦ ਚੌਧਰੀ ਰਾਮ ਵਿਨੋਦ ਚੌਧਰੀ ਭਰਾ ਸਾਡਾ ਰਾਮਕੋਟ ਵਾਲਾ ਹੋਰ ਕਹਿੰਦਾ ਵੀ ਜੇ ਵਿਕਾਸ ਚੌਂਟੀ ਦੇ ਹੱਥਾਂ ਤੇ ਮਾਲ ਲਾਵੇ ਤੇ ਆਪਣੇ ਵੱਲੋਂ 200 ਰੁਪਈਆ ਦਿੱਤਾ ਜਾਣਾ ਨਾਲ ਹੀ ਇੱਧਰ ਬਰਫੀ ਡੈਰੀ ਵਾਲੇ ਦਾ ਵਿਸ਼ੇਸ਼ਤਰ ਦੇ ਮਾਨ ਸਨਮਾਨ ਹੈ ਵਾਹ ਬਈ ਵਾਹ ਕੀ ਬਾਤ ਹੈ ਗੱਲਾਂ ਕਹਿੰਦੇ ਮਾਨਾਂ ਸਨਮਾਨਾਂ ਦੀਆਂ ਵੀ ਘਰੇ ਜੱਟ ਦੇ ਬਨੇਰੇ ਤੇ ਚੱਲਦੀਆਂ ਨੇ ਨੌਜਵਾਨ ਬਹੁਤ ਬੜਾ ਧੰਨਵਾਦ ਇਹਨਾਂ ਵੀਰਾਂ ਦਾ ਵੀ ਜਿਹੜੇ ਭਰਾਵਾਂ ਵੱਲੋਂ ਅੱਜ ਦੇ ਸੰਪੰਡੇ ਕੰਮ ਦੇ ਲਈ ਵੱਡੇ ਸਹਿਯੋਗ ਆਏ ਆ ਵੀ ਸਾਡੇ ਪਿੰਡ ਤੇ ਰੱਬ ਦੀਆਂ ਮਿਹਰਾਂ ਨੇ ਹਰ ਇੱਕ ਮਾਂ ਦਾ ਪੁੱਤ ਕਮਾਊਗਾ ਇਹ ਗੱਲ ਜਿਹੜੀ ਸਾਂਝਾ ਨੌਜਵਾਨ ਵਾਕਈ ਗੱਲ ਸੱਚੀ ਦੇ ਪੱਕੀ ਜੀ ਇਹਦਾ ਗਰਾਊਂਡ ਨੰਬਰ 3 ਦਾ ਜੀ ਨੰਬਰ ਲਾਸਟ ਆ ਵੀਰ ਹੈਪੀ ਕਿਦਾਂ ਵਧੀਆ ਵਧੀਆ ਟਾਪ ਦਾ ਮੈਚ ਹੈ ਨਾਪਰੀ ਦੇ ਕੋਟਲਾ ਦੇ ਬੱਲੂਆਣਾ
ਇਹ ਮੁੰਡੇ ਬਾਈ ਜੀ 3 ਨੰਬਰ ਗਰਾਊਂਡ ਦੇ ਬਿਲਕੁਲ ਲਾਗੇ ਆ ਜਾਣਗੇ। ਮੇਰੀ ਬੇਨਤੀ ਆ ਲੈ ਵੀ ਗੁਰਲਾਲ ਕੁਆਟਰ ਦੀਆਂ ਡਾਈਆਂ ਪੈ ਗਈਆਂ ਰਜਤ ਕਮੋਲ ਜੀ ਕੁਆਟਰ ਦੀਆਂ ਵੀਰੇ ਬਹੁਤ ਤਗੜਾ ਸਾਡੇ ਜਵਾਬ ਹਾਰ ਗਿਆ ਵੀਰੇ ਸਾਡੇ ਕਮੇਟੀ ਵਾਲੇ ਵੀਰ ਕਹਿ ਰਹੇ ਆ ਖੇੜੀ ਨੂੰ ਵੀਰੇ ਯੂਪੀ ਸ਼ੈਟਰ ਦੀ ਭਰਾਵਾਂ ਨੇ ਉਹ ਸੰਦੇ ਦੇ ਪਹਿਲੇ ਗੋਲ ਵੀ ਭਰਾ ਸਾਡੇ ਪਹੁੰਚੇ ਆਪਣੇ ਕੋਲ ਵਿਸ਼ੇਸ਼ਤਰ ਦੇ ਸਾਡੇ ਕਲੱਬ ਦੇ ਵੱਲੋਂ ਧੰਨਵਾਦ ਯੂਪੀ ਵਾਲੇ ਮੁੰਡਿਆਂ ਦਾ ਔਰ ਕਹਿੰਦੇ ਢਾਬਾ ਦਾ ਸ਼ੇਰੂ ਹੈ ਤੇ ਕੱਲ ਦੇ ਕਹਿੰਦੇ ਖੇਡ ਟੂਰਨਾਮੈਂਟ ਦਾ ਚੈਂਪੀਅਨ ਰਿਹਾ ਮੇਰੇ ਮਿੱਤਰੋ ਮਾਜਰੇ ਵਾਲੇ ਕਹਿੰਦੇ ਛੋਟੂ ਨੇ ਕੱਲ ਬੱਲੇ ਬੱਲੇ ਕਢਾਈ ਹੈ ਪਰ ਅੱਜ ਕਹਿੰਦੇ ਕਿੰਨੇ ਕਿੰਨੇ ਪੁਆਇੰਟ ਹੈ ਗਰਲਾਲ ਇੱਧਰ ਦੋ ਤੇ ਇੱਕ ਦੀ ਟੱਕਰ ਆ ਦੋ ਨੰਬਰ ਜਿਹੜੇ ਖੇੜੀ ਵਾਲੇ ਮੁੰਡਿਆਂ ਦੇ ਆ ਔਰ ਲਓ 3 ਨੰਬਰ ਆ ਜਿਹੜੇ ਇੱਧਰ ਖੇੜੀ ਵਾਲੇ ਮੁੰਡਿਆਂ ਦੇ ਆ ਤੇ 2 ਨੰਬਰ ਉਧਰਲੀ ਸਾਈਡ ਆ ਲਓ ਮੇਰੇ ਮਿੱਤਰੋ ਬੜਾ ਟਾਪ ਦਾ ਮੈਚ ਖੇਡਿਆ ਜਾ ਰਿਹਾ ਖੇਡਦੇ ਗਰਾਊਂਡ ਸੰਦੀਪ ਭੈਣੀ ਕਰਾਉਣੇ ਆ ਮੋਮੈਂਟ ਵੀਰੇ ਤੁਹਾਡਾ ਟੂਰਨਾਮੈਂਟ ਵੇਖ ਜੀ ਜਿਹੜੇ ਫੱਟੇ ਆ ਖੇਡ ਗਰਾਊਂਡਾਂ ਦੇ ਅੰਦਰ ਲਓ ਮੈਚ ਜਿਹੜੇ ਬੜੇ ਟਾਪ ਦੇ ਮੇਰੇ ਮਿੱਤਰੋ ਵੀ ਭੱਜਦਾ ਨੂੰ ਇੱਕੋ ਜਿੱਕੇ ਬਾਣ ਮਿੱਤਰੋ ਅੱਜ ਟੱਕਰੇ ਨੇ ਹਾਜ਼ਰੀਆਂ ਨੂੰ ਹਾਣ ਮਿੱਤਰੋ ਉਧਰ ਕਹਿੰਦੇ ਸ਼ਾਸਤਰੀ ਦੀ ਬਾਣ ਭੜਾ ਗਰਾਊਂਡ ਬਣਾਉਣੋਂ ਨਹੀਂ ਹਟਦਾ ਮੁੰਡੇ ਨੇ ਦੀ ਹੈ ਜਿਹੜੇ ਜਿਹੜੇ ਕਹਿੰਦੇ ਚੋਬਰਾਂ ਦੇ ਸੰਦੇਸ਼ਾਂ ਮਾਰਦੀਆਂ ਤੇ ਰਾਤਾਂ ਨੂੰ ਭੁੜਕ ਭੁੜਕ ਉੱਠਦੇ ਮੈਂ ਸੁਧੀਰ ਆ ਬਿਲਕੁਲ ਜੀ ਸੁਧੀਰ ਤੇ ਸਚਨ ਤੁਰਿਆ ਫਿਰਦਾ ਇਹ ਵੀ ਕਹਿੰਦੇ ਗੱਲ ਵੱਡੀ ਆ ਪੇਚਾ ਕਹਿੰਦੇ ਗਰਾਊਂਡ ਨੰਬਰ 1 ਚ ਵੀ ਜੱਸਾ ਆਇਆ ਆ ਬਿਲਕੁਲ ਜੀ ਸ਼ਾਸਤਰੀ ਡਰਾਪ ਨਹੀਂ ਲਾਉਣੋਂ ਹਟਦਾ ਤੇ ਉਹ ਮੁੰਡਾ ਕਹਿੰਦੇ ਵੱਡੇ ਵੱਡੇ ਅਟੈਕਰਾਂ ਦੇ ਕਹਿੰਦੇ ਨੱਕ 'ਚ ਦਮ ਕਰੀ ਫਿਰਦਾ ਸੀਜ਼ਨ ਮੁਕਾਬਲਾ ਤਗੜਾ ਉਹਦਾ 28 ਤਰੀਕ ਜਿਹੜੀ ਉਹ ਭੈਣੀ ਦੇ ਮੇਲੇ ਦੀ ਹੈ ਸੰਦੀਪ ਵਰਗੇ ਗੱਗੂ ਵਰਗੇ ਬਲਵਿੰਦਰ ਵਰਗੇ ਲੈ ਨਾਲ ਭਾਈ ਗੱਗੂ ਭਰਾ ਸਾਡਾ ਨਾਲ ਬਲਵਿੰਦਰ ਫਾਗੜੀ ਨਾਲ ਭਾਈ ਬਲਵਿੰਦਰ ਉਹ ਲਾਈਵ ਜਿਹੜੇ ਹੋਏ ਆ ਤੇ 28 ਤਰੀਕ ਨੂੰ ਸੱਦੇ ਲਾਉਂਦੇ ਆ ਤੇ ਚਾਚੇ ਸਾਡੇ ਵੀਰਾਂ ਦੇ ਆ ਪਰ ਉਧਰ ਵੀ ਮੈਚ ਮੇਰੇ ਮਿੱਤਰੋ ਇੱਕ ਨੇ ਪੀਵੀ ਸੱਬੀ ਵਾਲਾ ਲਾਈਵ ਆ ਪੀਵੀ ਸੱਬੀ ਵਾਲਾ ਵੀਰੇ ਇੱਕੋ ਸਾਡੀ ਗਲੀ ਤੇ ਇੱਕੋ ਸਾਡਾ ਪਿੰਡ ਦੱਸਾਂ ਢੋਲ ਮਾਜ ਰਹੇ ਅੱਜ ਬਲੋਦ ਵੀਰੇ ਢੋਲ ਮਾਜ ਰਹੇ ਦੱਸਾਂ ਜਾਣਦਾ ਨਹੀਂ ਹਿੰਡ ਵੇ ਜਿੱਤੇ ਦਾ ਮੈਚ ਚੱਲੀ ਜਾਂਦਾ ਵੀਰੇ 3 1 ਤੇ ਚੱਲੀ ਜਾਂਦਾ ਜਿੱਤੇ ਦਾ ਮੈਚ ਵੀਰੇ ਹਲੋ ਬਹੁਤ ਬਹੁਤ ਧੰਨਵਾਦ ਹੈ ਮੈਚ ਇਧਰਲੇ ਪਾਸੇ ਵੀਰੇ ਯਾਰ ਪਿੰਡ ਦੀ ਟੀਮ ਦਾ ਵੀ ਬਹੁਤ ਵਧੀਆ ਖੇਡਿਆ ਜਾ ਰਿਹਾ ਹੈ ਇੱਕ ਵਾਰੀ ਯਾਰ ਪਿੰਡ ਵਾਲੇ ਮੁੰਡਿਆਂ ਲਈ ਵੀ ਤਾੜੀ ਦਾ ਮਾਰ ਦੋ ਜ਼ੋਰਦਾਰ ਬਹੁਤ ਤਕੜਾ ਖੇਡੀ ਆਉਂਦੇ ਮੁੰਡੇ ਇੱਧਰ ਕਹਿੰਦੇ ਮਾਸਟਰ ਜੀ ਹੋਣਾ ਨੇ ਟੀਮ ਬਣਾਈ ਹੈ ਬਹੁਤ ਸੋਹਣਾ ਮੁਕਾਬਲਾ ਖੇਡਿਆ ਜਾ ਰਿਹਾ ਹੈ ਉਧਰ ਗਰਾਊਂਡ ਨੰਬਰ 1 ਚ ਵੀ ਪੇਚਾ ਵੱਡੀਆਂ ਟੀਮਾਂ ਦਾ ਬਰਨਾਲੇ ਵਾਲਾ ਕਹਿੰਦੇ ਭੁੱਗੀ ਖੇਡਦਾ ਤੇ ਨਾਲ ਉਹ ਖਜਨਾਵਾ ਵਾਲਾ ਚੀਤਾ ਪੁੱਜਿਆ ਹੋਇਆ ਇੱਧਰ ਖੇੜੀ ਵਾਲਾ ਉਹ ਕਹਿੰਦੇ ਪ੍ਰੀਤ ਗੱਭਰੂ ਨੰਬਰ 1 ਹੋਰ ਜੋੜ ਗਿਆ ਆਪਣੀ ਟੀਮ ਦੇ ਲਈ ਇੱਧਰ ਰਾਏਕੋਟ ਦੇ ਜਿੰਦਰ ਦੇ ਕਹਿੰਦੇ ਗੋਪੀ ਦੀ ਜੋੜੀ ਬੜੀ ਪ੍ਰਸਿੱਧ ਆ ਮੇਰੇ ਮਿੱਤਰੋ ਅਗਲਾ ਨੰਬਰ ਜੋੜਨ ਦੇ ਲਈ ਮੁੰਡੇ ਤਿਆਰ ਬਰ ਤਿਆਰ ਨੇ ਵੀ ਲੱਗਦੀ ਜਵਾਨੀ ਚੰਗੀ ਹੈ ਹੱਸਦੀ ਤੇ ਖੇਡਦੀ ਹੈ ਤੇ ਜੱਜ ਦਾ ਬੁਢਾਪਾ ਜੇ ਸਿਆਣੀ ਗੱਲ ਕਰੇ ਤਾਂ ਇੱਡੇ ਤੇ ਕੁਮਾਰੀ ਜਿਹੜੀ ਡਰ ਰੱਖੇ ਮਾਪਿਆਂ ਦਾ ਤੇ ਸੂਰਮੇ ਦੀ ਸੋਭਾ ਦੇ ਪਤਾ ਤੇ ਜੰਗ ਲੜੇ ਤਾਂ ਪੱਲੇ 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 ਸਵਾਲ ਵੱਖਰਾ ਭਾਈ ਯਾਰ ਤਾੜੀ ਤੂੜੀ ਦਾ ਮਾਰ ਹੱਲ ਗਿਆ ਚੌਂਤੀ ਹੱਲ ਗਿਆ ਮਾਰੀਆਂ ਭੱਜਣ ਤਾੜੀਆਂ ਤੇ ਕੱਟ ਆਇਆ ਸ਼ਾਸਤਰੀ ਆਇਆ
ਮੁੰਡਾ ਸਮਝ ਤੋਂ ਬਾਹਰ ਗੇਮੇ ਦੀ ਤੱਕ ਮੱਚ ਜਾਂਦੀ ਹਾਹਾਕਾਰ ਆ ਸਿਰ ਤੇ ਖੇਡੇ ਮੁੰਡਾ ਬੰਨ ਕੇ ਰੁਮਾਲ ਨੂੰ ਤੇ ਚੀਜ ਕੀ ਆ ਚੌਂਟੀ ਬਈ ਜਾ ਕੇ ਪੁੱਛੀ ਧਾਲੀਵਾਲ ਨੂੰ ਆਓ ਚੀਜ ਕੀ ਆ ਚੌਂਟੀ ਤੇ ਜਾ ਕੇ ਪੁੱਛੀ ਧਾਲੀਵਾਲ ਨੂੰ ਗੱਲਾਂ ਚੱਲਦੀਆਂ ਨੇ ਮਾੜੀ ਮੁਸਤਾ ਫੇਰੀ ਆ ਮੇਰੇ ਮਿੱਤਰੋ ਪਰ ਇੱਧਰ ਤੇ ਦਾਰੂ ਪੀ ਕੇ ਪਹਿਲੀਆਂ ਦੀ ਟਾਂਗ ਖੜ ਕੇ ਫਿਰ ਮੈਨੂੰ ਡਰ ਲੱਗੇ ਆਹ ਮੇਲੇ ਵਿੱਚ ਪਰ ਇੱਧਰ ਚੁੱਟੀ ਵੀ ਕਮਾਲ ਕਰੀ ਆਉਂਦਾ ਉਧਰ ਕਹਿੰਦੇ ਖੇੜੀ ਵਾਲੇ ਪ੍ਰੀਤ ਨੂੰ ਭਲਾ ਕੌਣ ਨਹੀਂ ਜਾਣਦਾ ਪਰ ਜੌਂਟੀ ਦਾ ਰਿਸ਼ਤੇਦਾਰ ਮਲਕੀਤ ਸੰਧੂ ਵੀ ਲਾਈਵ ਹੈ ਯੂਕੇ ਤੋਂ ਉਧਰ ਬਾਈ ਮਲਕੀਤ ਸੰਧੂ ਭਰਾ ਸਾਡਾ ਯੂਕੇ ਤੋਂ ਵੀ ਲਾਈਵ ਜਿਹੜੇ ਹੋਏ ਨੇ ਅੱਜ ਦੇ ਇਹਨਾਂ ਮੈਚਾਂ ਨਾਲ ਉਹਨਾਂ ਦਾ ਬਹੁਤ ਬੜਾ ਧੰਨਵਾਦ ਹੈ ਜੌਂਟੀ ਦੇ ਸੱਤ ਸਚਨ ਦੇ ਅਮਰੀ ਗਲੀ ਵੀ ਆਇਆ ਹੋਇਆ ਪਰ ਲੋਕਾਂ ਦੀ ਅੱਖ ਜਿਹੜੀ ਉਧਰ ਗਰਾਊਂਡ ਨੰਬਰ ਇੱਕ ਦੇ ਉੱਤੇ ਟਿੱਕੀ ਹੋਈ ਆ ਪੇਚਾ ਉਧਰ ਵੀ ਪੱਟਾ ਪਿਆ ਹੋਇਆ ਤੇ ਪੇਚਾ ਇਧਰ ਵੀ ਪੱਟਾ ਪਰ ਸਾਹਮਣੇ ਟੱਕਰਾਂ ਚ ਵੇਖਣੀਆਂ ਤੇ ਬਹਿ ਜੋ ਲੋਕੋ ਲਾਈਨ ਛੱਡ ਕੇ ਪੂਰੀ ਚੰਗੀ ਗੇਮ ਗੋਡੇ ਜਿਹੜੇ ਲੈ ਲਿਆ ਹੈਲੋ ਲੈ ਵੀ ਨੰਬਰ ਇੱਕ ਵਾਰੀ ਜ਼ਰੂਰ ਦੱਸ ਦੀ ਗੁਰਲਾਲ ਗਰਾਊਂਡ ਨੰਬਰ ਇੱਕ ਦੇ ਪੁੱਛ ਕੇ ਮੇਰਾ ਵੀਰ ਬਹੁਤ ਬਹੁਤ ਧੰਨਵਾਦ ਮੈਂ ਕਰਾਂਗਾ ਗੁਰਲਾਲ ਜੈਮਣ ਸਿੰਘ ਵਾਲੇ ਪਿੰਡ ਤੋਂ ਆਇਆ ਹੋਇਆ ਲਗਾਤਾਰ ਮੇਲੇ ਬੋਲਣ ਕਰਕੇ ਥੋੜ੍ਹਾ ਅੱਜ ਮੈਨੂੰ ਅਪਸੈਟ ਲੱਗਦਾ ਪਿਆ ਹੈ ਮੈਂ ਜਦ ਸੁਣਿਆ ਵੀਰਾ ਮੈਂ ਕਹਿੰਦੇ ਲੰਬੇ ਚੱਲਣਗੇ ਲਗਾਣ ਫਿਰ ਮੰਗੂ ਮੇਰੀ ਬੇਨਤੀ ਹੈ ਗਰਾਊਂਡ ਨੰਬਰ ਇੱਕ ਦੇ ਵਿੱਚ ਵੀ ਮੈਚ ਬਾਅਦ ਚੋਟੀ ਦਾ ਬਾਣ ਸਾਹਿਬ ਪੁੱਛੋ ਜੀ ਨੰਬਰ ਕਿੰਨੇ ਕਿੰਨੇ ਹੈ ਗਰਾਊਂਡ ਨੰਬਰ ਦੋ ਦੇ ਵਿੱਚ ਵੀ ਮੁਕਾਬਲਾ ਚੋਟੀ ਦਾ ਪਈ ਆ ਰਿਹਾ ਚੌਂਟੀ ਅਗਲੀ ਸਰਵਿਸ ਕਰਨ ਦੇ ਲਈ ਗੱਭਰੂ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ ਹੈ ਔਰ ਨਾਲ ਉੱਧਰ ਕਹਿੰਦੇ ਪਈ ਵਾਲੀਏ ਔਰ ਕਹਿੰਦੇ ਚੌਂਟੀ ਨੂੰ ਭਰਾਵਾਂ ਤੋਂ ਵੱਧ ਕੇ ਪਿਆਰ ਕਰਦਾ ਭਰਾ ਸਾਡਾ ਲਾਈਵ ਕਹਿੰਦੇ ਜਿਹੜਾ ਬੈਠਾ ਸਤਗੁਰ ਫੌਜੀ ਦਾ ਕਹਿੰਦੇ ਜਲਦੀ ਵਾਲਾ ਪਿੰਡ ਬੋਲਦਾ ਵਿਸ਼ੇ ਡਰਦੇ ਪੈਂਦੇ ਸਾਡੇ ਭਰਾ ਦਾ ਜਿਹੜਾ ਧੰਨਵਾਦ ਕਰਾਂਗਾ ਦੱਸ ਵੀ ਮੈਂ ਗਰਾਊਂਡ ਫਿਰ ਤੇਰਾ ਦਿਲ ਕੀ ਕਹਿੰਦਾ
ਨਹੀਂ ਉਹ ਕਹਿੰਦਾ ਮੈਂ ਤਾਂ ਉਹਦੀ ਵੀ ਬੰਦਾ ਨਹੀਂ ਉਹ ਗੱਲ ਕਰੀ ਕਹਿੰਦਾ ਉਹ ਵੀ ਬੜਾ ਫਰਕ ਹੈ ਵਧੀਆ ਵਧੀਆ ਜੀ ਵਧੀਆ ਬਹੁਤ ਵਧੀਆ ਜੀ ਰੁਸਤਮ ਗੁੱਜਰ ਮੰਡੀ ਵਾਲਾ ਜਿਹੜਾ ਭਰਾ ਜਦੋਂ ਲਿਖਦਾ ਤੇ ਹੁੰਦੀ ਫਿਰ ਕਮਾਲ ਹੋਈ ਹੈ ਵੀ ਸ਼ੇਰ ਦਾ ਸ਼ਿਕਾਰ ਕੋਈ ਕਰੇ ਬਿਰਲਾ ਤੇ ਫੜਾਵੇ ਨਾ ਲਗਾਮ ਛੇਤੀ ਘੋੜਾ ਅੱਥਰਾ ਮਾਰ ਦੇਵੇ ਬੈਲੀ ਲਲਕਾਰੇ ਆਥਣੇ ਲਾ ਕੇ ਪੈਗ ਖੇਤ ਚ ਬਣਾ ਕੇ ਬੱਕਰਾ ਇਤਿਹਾਸ ਨਾ ਪੱਟੇ ਹੋਏ ਤੇ ਮੂੰਗਫਲੀ ਨੀ ਖਾਂਦੇ ਪੱਟੇ ਜੋ ਬਣਾਉਂਦਾ ਦੇ ਸਤਗੁਰ ਏਜ ਪੂਰੀ ਲੰਘ ਜਾਂਦੀ ਹੈ ਲੱਗਦਾ ਏ ਫੇਰ ਪਿੱਛੇ ਸਾਹ ਬਣਾਉਂਦੇ ਅਨੁਕੂਲ ਬਰਾੜ 3 ਤੇ ਨਿਰਮਲ ਅਗਲੀ ਵਾਲਾ ਲਾਈਵ ਆ ਵਾਲੀਬਾਲ ਬਠਿੰਡਾ ਸਕੋਰ 8-11 ਵੀਰੇ 8-11 ਜੀ 8-12 ਕਾ 11 ਉਧਰ ਰੈਕੋਰਡ ਦੀ ਟੀਮ ਦੇ ਹੈਲੋ ਮੈਂ ਵੀ ਆਓ ਮੇਰਾ ਵੀਰ ਬਣ ਕੇ ਬੇਨਤੀ ਆ ਮੈਚ 3 ਨੰਬਰ ਗਰਾਊਂਡ ਦੇ ਵੀ ਸ਼ੁਰੂ ਕਰਾ ਦਈਏ ਆਪਾਂ ਲਾਪਰੀਤ ਕੋਟਲਾ ਤੇ ਬੱਲੂਆਣ ਦੀ ਟੀਮ ਆ ਗਈ ਜੀ ਬਹੁਤ ਸ਼ੁਕਰੀਆ ਲਾਪਰੀਤ ਕੋਟਲੇ ਦੀ ਟੀਮ ਵੀ ਆ ਗਈ ਹਰਮਨ ਵਰਗੇ ਸਾਡੇ ਜ਼ਿੰਦਗੀ ਦੇ ਬੜੇ ਅਜੀਜ਼ ਮਿੱਤਰ ਨੇ ਰੌਣਕਾਂ ਕਹਿੰਦੇ ਲੱਗਣਗੀਆਂ ਵੀਰਾਂ ਦੇ ਪਿੰਡ ਮੇਰੇ ਮਿੱਤਰੋਂ 4 ਅਪ੍ਰੈਲ ਜਿਹੜੀ ਉਹ ਕਹਿੰਦੇ ਕੋਟਲੇ ਦੀ 1 ਕਰੋੜ ਦੀ ਹੈ ਮੇਰੀ ਬੇਨਤੀ ਆ ਸਾਰੀਆਂ ਟੀਮਾਂ ਦੇ ਖਿਡਾਰੀ ਪਹੁੰਚਣਗੇ ਇਹਦੀ ਲਾ ਦੋ ਮੇਰਾ ਵੀਰ ਬਣ ਕੇ ਜੇ ਕੋਈ ਐ ਲੱਗਦਾ ਨਾ ਵੀ ਇਹ ਜ਼ਿਆਦਾ ਉੱਚਾ ਹੈ ਫਿਰ ਉਹਨੂੰ ਲਾ ਦੋ ਮੇਰਾ ਵੀਰ ਬਣ ਕੇ ਲਾਓ ਇੱਧਰ 8-3 ਦੀ ਟੱਕਰ ਜੀ 1 ਨੰਬਰ ਰਵੀ ਨਹੀਂ ਆ ਵੀਰੇ 8-11 ਨੇ ਜੀ 8-11 ਸਕੋਰ 8-12 ਕਾ ਦਿਲਪ੍ਰੀ ਕਲੱਬ 11 ਪੈਸਾ ਯੂਕੇ ਰੈਕੋਰਡ ਉਹਦਾ ਕਰਕੇ ਸਾਸੀ ਲੇਟ ਪਹੁੰਚਿਆ ਤੇ ਕੋਈ ਗੱਲ ਨਹੀਂ ਸੋਹਣੇ ਵੀਰ ਚੱਲਦਾ ਰਹਿੰਦਾ ਦੁਨੀਆ ਦਾਰੀ ਆ ਬਹੁਤ ਬੜਾ ਧੰਨਵਾਦ ਆ ਸਾਡੇ ਵੱਡੇ ਵੀਰਾਂ ਦਾ ਜਿਹੜੇ ਭਰਾ ਪੁੱਜੇ ਹੋਏ ਆ ਤੇ ਮਿੱਤਰਾਂ ਪਰਸੋਂ ਰੌਣਕਾਂ ਤੁਹਾਡੇ ਇਲਾਕੇ ਦੇ ਵਿੱਚ ਲਾਵਾਂਗੇ ਹਾਂਜੀ ਨਾਲ ਹੀ ਉੱਧਰ ਅਰਸ਼ ਸ਼ਰਮਾ ਘਨੌਰ ਸਾਡੀ ਜ਼ਿੰਦਗੀ ਦਾ ਮਾਣ ਆ ਵੀਰ ਉਹ ਵੀ ਕਹਿੰਦੇ ਲਾਈਵ ਜਿਹੜਾ ਬੈਠਾ ਪਰ ਮੈਚ ਬਾਈ 1 ਨੰਬਰ ਗਰਾਊਂਡ ਤੇ ਬਹੁਤ ਤਗੜਾ ਇੱਕ ਵਾਰੀ ਤਾੜੀ ਮਾਰ ਦੋ ਯਾਰ ਜ਼ੋਰਦਾਰ ਸ਼ਰੀਰਾਂ ਦੇ ਜਿਹੜੇ ਲਾਉਂਦੇ ਮਿਹਨਤਾਂ ਉੱਠ ਕੇ ਧੰਨ ਜ਼ੋਰ ਜਵਾਨਾਂ ਦਾ ਬਈ ਲੈ ਜਾਣ ਭਰਿਆ ਮੇਲਾ ਲੁੱਟ ਕੇ ਇਹ ਅੜੀਅਲ ਘੋੜੇ ਨੇ ਉਹ ਘਰ ਹੀ ਜਾਂਦੇ ਨੇ ਮਨ ਮਾਨੀ ਰਾਜੇ ਖੇਲੇ ਅੱਟ ਪਾਸੇ ਉਹ ਲੁੱਡੀਆਂ ਪਾਉਂਦੀ ਫਿਰੇ ਜਵਾਨੀ ਇਧਰਲੇ ਪਾਸੇ ਦੇ ਕਮਾਲ ਹੀ ਹੋਈ ਪਈ ਆ ਖਜਨਾਵਰ ਵਾਲਾ ਕਹਿੰਦੇ ਚੀਤਾ ਪੁੱਜਿਆ ਬੱਲੇ ਬੱਲੇ ਹੋ ਗਈ ਆ ਬਾਈ ਯਾਰ ਤਾੜੀ ਵੀ ਮਾਰਦੇ ਯਾਰ ਕਿੰਨਾ ਚੋਟੀ ਦਾ ਮੈਚ ਲੱਗਿਆ ਹੋਇਆ ਗਰਲਾਲ ਨੰਬਰ ਦੱਸੀ ਸਿਰ ਚ ਬੱਜੀ ਖਾਣ ਬੱਬੂ ਫੋਰਸ ਕਿੰਗ ਨਹੀਂ ਆਇਆ ਵੀਰੇ ਲਾਈਵ ਤੇ ਆ ਫੋਰਸ ਕਿੰਗ ਓਕੇ ਓਕੇ ਜੀ ਹੈਲੋ
ਬਾਈ ਜੀ ਨੰਬਰ ਤਾਂ ਦੱਸੋ ਗੁਰਾਂ ਦੇ ਲਾਲ ਜੀ। ਓਕੇ ਜੀ ਬਿੱਲਾ ਮਹਿਲ ਖੁਰਦੀ ਜੀ ਕਰਾ ਦਿੰਦੇ ਆ ਜੀ। ਤਿੰਨ ਦੀ ਟੱਕਰ ਆ ਜੀ। ਓਕੇ ਜੀ ਸੱਤ ਵਾਲੇ ਪਾਸੇ ਜੀ ਇਧਰ ਖੇੜੀ ਵਾਲੇ ਮੁੰਡਿਆਂ ਦੇ। ਵਾਹ ਬਾਈ ਵਾਹ, ਸੱਤ ਨੰਬਰ ਖੇੜੀ ਵਾਲ 3 ਪੁਆਇੰਟ ਜਿਹੜੇ ਕਰਲਾਲ ਯੂਪੀ ਸ਼ਾਸਤਰੀ ਦੀ ਟੀਮ ਦੇ ਆ। ਵਾਹ ਬਾਈ ਵਾਹ, ਮੈਂ ਦੋਨੋਂ ਪਾਸੇ ਵੀ ਪੂਰਾ ਚੋਟੀ ਦਾ। ਬਾਈ ਜੀ ਬੱਲੂਆਣ ਦੀ ਟੀਮ ਦੇ ਖਿਡਾਰੀ ਕਿੱਥੇ ਰਹਿ ਗਏ ਜੀ? ਬੱਲੂਆਣ ਰੈਫਰੀ ਹੈ ਜੀ ਇੱਧਰ ਕਰਲਾਲ। ਓਕੇਸ਼ ਬਾਲ ਫੜ ਲਿਆ ਕਰ ਪਹਿਲਾਂ। ਦੇਖੀ ਰਾਜੂ ਕੀ ਰੌਲਾ ਪੈ ਗਿਆ ਇੱਧਰ, ਜੇ ਘੁੱਗੀ ਅੱਜ ਫਾਈਨਲ ਖੇਡੇ, ਜੇ ਘੁੱਗੀ ਅੱਜ ਫਾਈਨਲ ਖੇਡੇ ਤੇ ਤਿੰਨ ਇੱਧਰਲੇ ਪਾਸੇ ਵੀ ਦੱਸੋ ਜੀ ਨੰਬਰ ਗਰਾਊਂਡ ਨੰਬਰ 2 ਦੇ ਕਿੰਨੇ ਕਿੰਨੇ ਹੋ ਗਏ ਮੇਰਾ ਵੀਰ। ਬਹੁਤ ਬਹੁਤ ਧੰਨਵਾਦ ਹੈ ਜਿਹੜੇ ਵੀ ਭਰਾ ਜਿਹੜੇ ਇਸ ਟੂਰਨਾਮੈਂਟ ਦੇ ਨਾਲ ਜਿੰਨਾ ਵੀ ਜੁੜੇ, ਭਾਵੇਂ ਲਾਈਵ ਦੇ ਜ਼ਰੀਏ ਤੇ ਭਾਵੇਂ ਖੇਡ ਗਰਾਊਂਡ ਦੇ ਆਸੇ ਪਾਸੇ ਜੁੜੀ ਉਹੀ ਸੰਗਤ ਹੈ, ਕੱਲੇ ਕੱਲੇ ਵੀਰ ਦਾ ਦਿਲੋਂ ਧੰਨਵਾਦ ਹੈ। ਗੁਰਲਾ ਕਰ ਬਹੁਤ ਬੜਾ ਧੰਨਵਾਦ ਉੱਧਰ ਸਾਡਾ ਵੱਡਾ ਬਾਈ ਬਿਰਲਾ ਮਹਿਲ ਖੁਰਦੜਾ ਵੀ ਲਾਈਵ ਜੁੜਿਆ ਹੋਇਆ ਅੱਜ ਦੇ ਮੈਚਾਂ ਦੇ ਨਾਲ। ਉਹ ਵੀਰ ਕਹਿੰਦਾ ਵੀ ਘੁੱਗੀ ਇਹ ਅੱਜ ਧੰਨਵਾਦ ਆ। ਪਿੰਡ ਦੇ ਵਿੱਚੋਂ ਜਿਹੜੇ ਇੰਨਾ ਨੇ ਵੀਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੱਸਦੇ ਆ, ਉਹ ਸਾਰੇ ਵੀਰਾਂ ਦਾ ਸਾਡੇ ਕਲੱਬ ਦੇ ਵੱਲੋਂ ਵਿਸ਼ੇ ਤੌਰ ਤੇ ਧੰਨਵਾਦ ਮੈਂ ਕਰਾਂਗਾ। ਧੰਨਵਾਦ ਕਰਾਂਗਾ ਰਾਏਸਰ ਦਾ ਜੱਸਾ ਦਾ ਅੱਜ ਫਾਈਨਲ ਖੇਡੇ ਤੇ ਜੱਸੇ ਦਾ ਮਾਣ ਕਹਿੰਦਾ ਭਰਾ ਅੱਜ ਹੀ ਆਪਾਂ 5100 ਦੀ ਨਕਦ ਰਾਸ਼ੀ ਦੇ ਨਾਲ ਕਰ ਦੇਣਾ, ਔਰ ਨਾਲ ਹੀ ਰਾਏਸਰ ਦੇ ਵੱਡੇ ਖੇਡ ਮੇਲੇ ਦੇ ਨੱਥੂ ਵਾਲੀ ਤਰਸੇਮ ਪ੍ਰਧਾਨ ਦਾ ਸਨਮਾਨ ਭਰਾ ਸਾਡਾ ਕਹਿੰਦਾ ਵੀ ਆਪਾਂ ਛੱਤ ਵਾਲੇ ਪੱਖੇ ਦੇ ਨਾਲ ਕਰਾਂਗੇ। ਲੈ ਵੀ ਨੱਥੂ ਵਾਲੀ ਆ ਤੈਨੂੰ ਵੱਡੇ ਨਹੀਂ, ਇਹ ਕੁਆਟਰ ਨਹੀਂ ਇਹ ਪ੍ਰੀ ਕੁਆਟਰ ਨੇ ਸ਼ਵਿੰਦਰ ਪਿੰਡ ਦਾ ਬੁੱਗਾ, ਇਹ ਕਹਿੰਦੇ ਉਹਨਾਂ ਸਾਲਾਂ ਦੇ ਵਿੱਚੋਂ ਇੱਕ ਆ ਵੀ ਅਸੀਂ ਜਿਹਦੇ ਨਾਲ ਖੜੇ ਤੇ ਸਾਡਾ ਖੁੱਲ ਕੇ ਖੜੇ ਆ ਕੀ ਹੋਣਗੇ ਨਤੀਜੇ, ਸਭ ਭੁੱਲ ਕੇ ਖੜੇ ਆ ਵੀ ਕੀ ਹੋਣਗੇ ਨਤੀਜੇ, ਸਭ ਭੁੱਲ ਕੇ ਖੜੇ ਆ। ਉਧਰ ਬੁੱਗਾ ਲਾਗਿਆ ਵਾਲੀ ਸਾਡਾ ਭਰਾ ਕਰਵਾਉਂਦਾ ਵੀ ਆਪਾਂ ਨੱਥੂ ਵਾਲੀ ਤਿੰਨ ਵੱਲੀਓ ਵੱਡੇ ਬਾਹਰ ਤਿੰਨੋਂ ਵੀ ਵੱਡੀਆਂ ਮੁਬਾਰਕਾਂ। ਬੋਲੀ ਹੋਈ ਕਹਿੰਦੇ ਮੋਟਰਸਾਈਕਲ ਦਿੱਤਾ ਜਾਵੇਗਾ ਭਰਾ ਨੂੰ ਪਿੰਡ ਦੇ ਵੱਡੇ ਕੰਮ ਦੇ, ਤਿੰਨ ਕਹਿੰਦੇ ਤਿੰਨ ਹਵੇਲੀ ਵਾਲਾ ਜੱਸਾ ਆਇਆ ਵੀਰੇ ਆਇਆ ਅਗਲਾ ਮੈਂ ਜੱਸੇ ਦਾ ਹੀ ਹੋਣਾ ਮੈਚ ਸ਼ੁਰੂ ਕਰੋ ਮੇਰਾ ਵੀਰ ਬਿੰਦਰੀ ਕੀ ਰੌਲਾ ਪੈ ਗਿਆ ਉੱਗੀ ਕੀ ਚੱਕਰ ਹੋ ਗਿਆ ਇੱਥੇ ਹੈ ਨਹੀਂ ਅੰਤਰਿਕਸ਼ ਬਾਦੂ ਅਨਿਲ ਕਲਵਾ ਵੈਲਕਮ ਜੀ ਸੰਪੀ ਵਾਲਾ ਮੁੰਡਾ
ਉਧਰ ਜੀਡੀ ਵਾਲਾ ਸਮਾਰਟ ਬੋਏ ਵੀ ਲਾਈਵ ਜੁੜਿਆ ਹੋਇਆ ਉਹ ਕਹਿੰਦਾ ਵੀ ਸਾਡੇ ਵਾਲੇ ਅੱਜ ਤੇ ਗੱਲ ਸਿਰੇ ਲਾਈ ਆਉਂਦੇ ਆ ਬਹੁਤ ਬੜਾ ਧੰਨਵਾਦ ਸਾਡੇ ਯਾਰ ਦਾ ਲੈ ਵੀ ਰਾਜੂ ਕੋਈ ਨਾ ਕੋਈ ਡਿਸੀਜਨ ਲਓ ਮੇਰਾ ਵੀਰ ਬਣ ਕੇ ਜਾ ਕੇ ਵੇਖੋ ਮੇਰਾ ਵੀਰ ਕੀ ਮਸਲਾ ਛੋਟੂ ਮਾਜਰਾ ਆਇਆ ਵੀਰੇ ਆਇਆ ਜੀ ਹਾਂਜੀ ਖਤਮ ਹੋ ਗਏ ਬਿਲਕੁਲ ਬਿਲਕੁਲ ਜੀ ਅੰਤਰਿਕਸ਼ ਜੀ ਦਸ ਦਿਨ ਹੋ ਗਏ ਖਤਮ ਹੋਇਆ ਨੂੰ ਬਾਈ ਦੂਜੇ ਪਾਸੇ ਟੀਮ ਵੀਰੇ ਰੈਕੋਰਡ ਦੀ ਆ ਜੀ ਜੌਂਟੀ ਬਈਏਵਾਲ ਖੇਡਦਾ ਤੇ ਜਸਨ ਕੰਦੂ ਖੇੜਾ ਖੇਡਦਾ ਕੈਮਰੇ ਸਾਹਮਣੇ ਬਾਰੇਕਾ ਸਚਿਨ ਤੇ ਸੁਧੀਰ ਤਿਉਣਾ ਨਹੀਂ ਆਈ ਵੀਰੇ ਤਿਉਣਾ ਨਹੀਂ ਆਈ ਜੀ ਕਰਾਓ ਫੈਸਲਾ ਕੋਈ ਹੈਵਲੀ ਨੇੜੇ ਹੋ ਕੇ ਬਾਈ ਜੀ ਕਿੰਨੇ ਪੁਆਇੰਟ ਹੋ ਗਏ ਗਰਾਊਂਡ ਨੰਬਰ 2 ਦੇ ਦੱਸੋ ਪੰਡਿਤ ਜੀ ਪੰਡਿਤ ਕਿੰਨੇ ਕਿੰਨੇ ਪੁਆਇੰਟ ਹੋ ਬਾਈ 17 ਦਾ ਮੈਚ ਹੈ ਓਕੇ ਜੀ 2 ਨੰਬਰ ਗਰਾਊਂਡ ਤੇ ਅਗਲਾ ਮੈਚ ਕਿਹੜੀ ਟੀਮਾਂ ਦਾ ਉਸਤਾਦ ਜੀ ਜੇਤੂ ਟੀਮ ਦਾ ਮੈਚ ਹੀ ਹੈ ਜੀ ਨਿਹਾਲ ਸਿੰਘ ਵਾਲੀ ਓਕੇ ਓਕੇ ਜੀ ਬਰੋ ਚੌਧਰੀ ਜੀ ਰੱਖਣਾ ਕੋਈ ਗੱਲ ਨਹੀਂ ਦਲਸਾਦ ਰੈਸਰ ਦੇ ਟੂਰਨਾਮੈਂਟ ਦੇ 13 ਸਨਮਾਨ 1100 ਨਾਲ ਉਧਰ ਸੁਖਜਿੰਦਰ ਭਰਾ ਸੋਨਾ ਦੌਲਤਪੁਰ ਵਾਲਾ ਵੀ ਲਾਈਵ ਜੁੜਿਆ ਹੋਇਆ ਅੱਜ ਦੇ ਨਾ ਮੈਚਾਂ ਨਾਲ ਹੋਰ ਸਭ ਜਿਹੜੀ ਤੋਂ ਪਹਿਲਾਂ ਵਿਨੋਦ ਚੌਧਰੀ ਰਾਮਕੋਟ ਵੱਲੋਂ ਰੈਸਰ ਓਕੇ ਜੀ ਓਕੇ ਉਧਰ ਕੇੜੀ ਵਾਲਾ ਪੀਤਾ ਭਰਾ ਸੋਨਾ ਲਾਈਵ ਜੁੜਿਆ ਹੋਇਆ ਉਹ ਵੀ ਕਹਿੰਦਾ ਬਹੁਤ ਬੜਾ ਧੰਨਵਾਦ ਆ ਯਾਰਾਂ ਦਾ ਯਾਰ ਸਾਡਾ ਖੇੜੀ ਵਾਲਾ ਵੀ ਲਾਈਵ ਜੁੜਿਆ ਹੋਇਆ 3 ਤੇ ਵੀਰੇ ਲਾਈਵ ਚੱਲੀ ਜਾਂਦਾ ਜੀ ਬਾਲੀਵਾਲ ਬਠਿੰਡਾ ਕੱਲਾ ਅਸੀਂ ਭਰਨਾ ਬਾਲੀਵਾਲ ਬਠਿੰਡਾ ਕਮੈਂਟ ਸ਼ੋ ਬਹੁਤ ਘੱਟ ਹੋ ਰਹੇ ਨੇ ਬਾਈ ਬਹੁਤ ਘੱਟ ਸ਼ੋ ਕਮੈਂਟ ਬਹੁਤ ਘੱਟ ਸ਼ੋ ਹੋ ਰਹੇ ਨੇ ਕੋਈ ਟ੍ਰੋਲ ਵੀ ਜਾਂਦੀ ਹੋਵੇ ਬਣ ਕੇ ਮੇਰੀ ਬੇਨਤੀ ਆ ਕਈ ਵਾਰੀ ਕੋਈ ਗਲਤੀ ਲੱਗ ਜਾਂਦੀ ਰੈਫਰੀ ਨੂੰ ਵੀ ਹਾਂਜੀ ਹਾਂ ਮੇਰਾ ਭਰਾ ਬਣ ਕੇ ਜੋ ਵੀ ਡਿਸੀਜਨ ਲਿਆ ਕਮੇਟੀ ਵਾਲੇ ਭਰਾ ਬਣ ਕੇ ਰੈਫਰੀ ਵੀਰਾਂ ਨੇ ਰਲ ਮਿਲ ਕੇ ਉਹ ਮੇਰਾ ਵੀਰ ਬਣ ਕੇ ਯਾਰ ਮੰਨਿਆ ਕਰੋ ਮੇਰੇ ਸੋਹਣੇ ਭਰਾ ਬਣ ਕੇ ਮੇਰੀ ਹੱਥ ਬਣ ਕੇ ਬੇਨਤੀ ਹੈ ਨਿੱਕੇ ਮੋਟੇ ਮਸਲੇ ਤੇ ਆਪ ਹੀ ਨਿਬੇੜ ਲਿਆ ਕਰੋ ਮੇਰਾ ਵੀਰ ਬਣ ਕੇ ਜੱਸੇ ਦਾ ਮੈਚ ਰਹਿੰਦਾ ਵੀਰੇ ਅਗਲਾ ਹੀ ਆ ਜੱਸੇ ਦਾ ਮੈਚ ਅਗਲਾ ਮੈਚ ਜੀ ਜੱਸੇ ਦਾ ਨੈਕਸਟ ਮੈਚ ਵੀਰੇ ਖੇਡੀ ਜਾ ਰਹੀ ਹੈ ਇੱਧਰ ਜੀ ਨਿਹਾਲ ਸਿੰਘਲ ਦੀ ਟੀਮ ਵੀਰੇ ਉਹ ਆਵੇ ਬਾਈ ਗਰਾਊਂਡ ਦੇ ਅੰਦਰ ਮੇਰੀ ਬੇਨਤੀ ਆ ਨਿਹਾਲ ਸਿੰਘਲ ਦੇ ਖਿਡਾਰੀ ਜਿਹੜੇ ਉਹ ਗਰਾਊਂਡ ਦੇ ਜ਼ਰੂਰ ਨੇੜੇ ਆ ਜਾਣਗੇ 2 ਨੰਬਰ ਗਰਾਊਂਡ ਦੇ ਲਾਗੇ ਇੱਧਰ ਬੜਾ ਟੌਪ ਦਾ ਮੈਚ ਹੈ ਉਹ 3-8 ਦੀ ਟੱਕਰ ਜਿਹੜੀ ਗਰਾਊਂਡ ਦੇ ਵਿੱਚ ਹੈ ਲੋਕਾਂ ਦੇ ਵੱਡਾ ਫਰਕ ਹੈ 5 ਪੁਆਇੰਟਾਂ ਦਾ ਵੱਡਾ ਫਰਕ ਹੈ ਖੇਡ ਦੇ ਮੈਦਾਨ 'ਚ ਨੰਬਰ 4 ਜੋੜਨ ਦੇ ਲਈ ਮੁੰਡੇ ਕਹਿੰਦੇ ਤਿਆਰ ਪਰ ਤਿਆਰ ਨੇ ਜਿਹੜੀ ਟੀਮ ਗਰਾਊਂਡ ਨੰਬਰ 2 ਜੋ ਜਿੱਤ ਗਈ ਬਾਈ ਹੈ ਉਹਦਾ ਅੱਗੇ ਮੈਚ ਨਿਹਾਲ ਸਿੰਘਲ ਦੀ ਟੀਮ ਦੇ ਨਾਲ ਖੇਡਿਆ ਜਾਊਗਾ ਔਰ 2
ਖਿਡਾਰੀ ਵੀਰ ਆਪਣੇ ਆਪ ਨੂੰ ਜਿਹੜੇ ਤਿਆਰ ਬਰ ਤਿਆਰ ਕਰ ਲੈਣਗੇ ਉਧਰ ਢਾਬਾ ਦੀ ਕਹਿੰਦੇ ਚੱਲਦੇ ਟਾਈਮ ਦੇ ਵਿੱਚ ਮੰਗ ਵੱਡੀ ਆ ਤੇ ਕਹਿੰਦੇ ਖੇਡੀ ਵਾਲਿਆ ਆ ਸੀਜ਼ਨ ਚ ਕਹਿੰਦੇ ਵੱਡਿਆਂ ਵੱਡਿਆਂ ਦਾ ਇੱਜ਼ਤ ਕੀਤਾ ਵੀ ਕਿਹਨੂੰ ਕਿਹਨੂੰ ਦੁੱਖ ਸਾਡੀ ਬੱਲੇ ਬੱਲੇ ਦਾ ਉਹ ਕਰਦਾ ਇੰਜਣ ਅੱਜ ਕੱਲੇ ਕੱਲੇ ਦਾ ਕਹਿੰਦੇ ਕਰਦਾ ਚਾਰ ਹੋ ਗਏ ਤੇ ਜਾਂ ਫਿਰ ਆਪਣੇ ਕੌਮ ਚੱਲ ਕਹਿੰਦੇ ਮੌਕੇ ਦੀ ਆ ਬੱਲੇ ਮਾਜਰੇ ਵਾਲਾ ਕਹਿੰਦੇ ਬਾਲਾ ਫੇਟਾ ਕਹਿੰਦਾ ਮਾਜਰੇ ਵਾਲਾ ਤੇ ਗੁਰਲਾਲ ਕਹਿੰਦਾ ਕਹਿੰਦੇ ਬਾਲ ਦੇ ਉੱਤੇ ਬੈਂਦਾ ਤੁਰਿਆ ਆਉਂਦਾ ਇੱਧਰ 6-8 ਦੀ ਟੱਕਰ ਆ ਆਓ 6-8 ਦੀ ਟੱਕਰ ਨਾ ਜਾਣਾ ਮੈਚ ਬਹੁਤ ਵੱਡਾ ਉਧਰ ਕਹਿੰਦਾ ਖੇੜੀ ਵਾਲਾ ਪੀਤਾ ਕਹਿੰਦਾ ਵੀ ਆਪਾਂ ਸੋਨੀ ਦਾ ਮਾਲ ਵੀ ਕਿੱਟ ਦੇ ਨਾਲ ਕਰ ਦਿਆਂਗੇ ਮਾਲਵਾ ਬਿੱਟ ਵਾਲੇ ਭਰਾ ਸਾਡੇ ਦਾ ਵੀ ਜੇ ਮੁੰਡੇ ਪਿੰਡ ਵਾਲੇ ਚੱਲਦਾ ਹੋਇਆ ਮੈਚ ਜਿੱਤ ਜਾਣ ਬਹੁਤ ਟਾਪ ਦੇ ਮੈਚ ਮਾਣੂ ਕੇ ਗਿੱਲ ਦੀ ਧਰਤੀ ਆ ਵਿਛੜੇ ਹੋਏ ਭਰਾਵਾਂ ਦੀਆਂ ਯਾਦਾਂ ਨੇ ਮੇਰੇ ਮਿੱਤਰੋ ਔਰ ਚਰਚੇ ਬਹੁਤ ਵੱਡੇ ਆ ਵੀ ਹਨੇਰੀਆਂ ਆਉਂਦੀਆਂ ਲਓ ਜੀ ਵੀਰੇ ਰੈਕੋਰਡ ਜਿੱਤ ਗਈ ਜੀ ਡਿਊਟੀ ਜਿੱਤ ਗਿਆ ਵੀਰੇ ਜਿੰਨਾ ਜਰਾ ਮੈਚ ਨਹੀਂ ਹੋਣਾ ਉਹਨਾਂ ਚਲੋ ਸਾਸਤਰੀ ਵਾਲਾ ਮੈਚ ਕੋ ਰੇੜੀ ਵਾਲੇ ਚਲੇ ਜਾਂਦੇ ਨੇ ਮੈਚ ਚੱਲਦਾ ਜੀ ਵੀਰ ਫਿਰ ਉਹਨਾਂ ਸਾਨਾਂ ਦੀਆਂ ਯਾਦਾਂ ਤੇ ਮੇਰੇ ਲੱਗਦੇ ਨੇ ਸਾਸਤਰੀ ਕੋਈ ਕੱਟਿਆ ਹੁੰਦਾ ਕੋਈ ਪ੍ਰਾਪਤੀ ਕੀਤੀ ਹੁੰਦੀ ਆ ਆਜੋ ਵੀ ਨਿਹਾਲੇ ਵਾਲੀ ਜਨਤਾ ਨੂੰ ਕਹਿੰਦੇ ਲੀਡਰੀ ਦਾ ਸ਼ੌਂਕ ਵਾਲਾ ਸੌ ਸੌ ਕੋਤੇ ਜਾ ਕੇ ਵੀ ਵੋਟਾਂ 'ਚ ਝੰਡੀ ਕੱਢਦੇ ਵੱਧ ਸ਼ੈਲਰ ਆ ਲੈ ਜੀ ਗੁਰਲਾਲ ਇਹ ਸ਼ਹਿਰ ਤੇਰੇ ਧਿਆਨ 'ਚ ਪਹਿਲਾਂ ਹੋਊਗੀ ਗੱਲ ਮੇਰੀ ਬੇਨਤੀ ਆ ਮੁੰਡੇ ਆ ਗਿਆ ਬਹੁਤ ਬੜਾ ਧੰਨਵਾਦ ਆ ਮਾਣੂ ਕੇ ਗਿੱਲ ਪਿੰਡ ਵੀ ਮਹਾਨ ਸਿਆਸਤਦਾਨਾਂ ਦਾ ਪਿੰਡ ਆ ਤਲਵੰਡੀ ਹਲਕਾ ਫਰੀਦਕੋਟ ਦੇ ਐਮ ਪੀ ਰਹੇ ਆ ਕਬੱਡੀ ਦੇ ਖਿਡਾਰੀਆਂ ਦੀ ਜਨਮ ਭੂਮੀ ਆ ਮੇਰੇ ਮਿੱਤਰੋ ਔਰ ਜੀਵਨ ਨੂੰ ਮੇਰੇ ਮਿੱਤਰਾਂ ਲੋਕਾਂ ਨੇ 8ਵੇਂ ਅਜੂਬੇ ਦੇ ਨਾਲ ਜਾਣਿਆ ਭੀਮ ਵਰਗ ਨੇ ਬਹੁਤ ਤਕੜੀ ਕਬੱਡੀ ਖੇਡੀ